ਖਰਚਾ ਲੱਖਾਂ ਦਾ ਹੋਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ ਗੁੜੀ ਡੱਟ ਪੁੱਟ ਕੇ ਲੈ ਗਈ ਸਾਡਾ ਕੰਮ ਤਰੱਕਾਂ ਦਾ ਗੁੜੀ ਡੱਟ ਪੁੱਟ ਕੇ ਲੈ ਗਈ ਸਾਡਾ ਕੰਮ ਤਰੱਕਾਂ ਦਾ ਬਹੁਤ ਵਧੀਆ ਓਵਰਆਲ ਵੈਰੀ ਗੁੱਡ ਪਰਫਾਰਮੈਂਸ ਥੈਂਕ ਯੂ ਸਰ ਪ੍ਰਾਣੀ ਝਲਕ ਆਈ ਫੋਕ ਮਿਊਜ਼ਿਕ ਦੀ ਸੋ ਵੈਲ ਡਨ ਸੋ ਵੀ ਇੱਥੇ ਰੱਖਣੀ ਮੈਂ ਅੱਗੇ ਵੀ ਤੈਨੂੰ ਕਹਿ ਰਿਹਾ ਇੱਥੇ ਰੱਖਣੀ ਸਚਿਨ ਭਾਜੀ ਛੋਟੇ ਸੁਖੀ ਭਾਜੀ ਕੀ ਕਹਿ ਰਹੇ ਨੇ ਜੀ ਇਹ ਮੇਲੇ ਵਾਲੇ ਕਲਾਕਾਰ ਜਿਹੜਾ ਬੰਦਾ ਮੇਲਿਆਂ ਚ ਇੱਥੇ ਚੱਲ ਗਿਆ ਨਾ ਉਹ ਸਮਝੋ ਸੁਪਰ ਸਟਾਰ ਹੈ ਥੈਂਕ ਯੂ ਸਰ ਪ੍ਰਗਟ ਬੜਾ ਮਜ਼ਾ ਆਇਆ ਆਨੰਦ ਲਿਆ ਤੇ ਬਸ ਇਸੇ ਤਰ੍ਹਾਂ ਲੱਗੇ ਰਹੋ ਥੈਂਕ ਯੂ ਸਰ ਥੈਂਕ ਯੂ ਸਰ ਲਾਡੀ ਸਰ ਮੈਂ ਦੇਖ ਰਹੀ ਸੀ ਤੁਸੀਂ ਬਹੁਤ ਇੰਜੋਏ ਕੀਤੀ ਇਹ ਪਰਫਾਰਮੈਂਸ ਹੁਣ ਕੀ ਕਹਿਣਾ ਚਾਹੋਗੇ ਪ੍ਰਗਟ ਨੂੰ ਮੈਨੂੰ ਬਹੁਤ ਅੱਛਾ ਲੱਗਾ ਔਰ ਜਿਸ ਗਾਣੇ ਦੀ ਜਿੱਦਾਂ ਦੀ ਰਿਕੁਆਇਰਮੈਂਟ ਸੀ ਤੂੰ ਉਦਾਂ ਹੀ ਪਰਫਾਰਮ ਕੀਤਾ ਔਰ ਸਿਲੈਕਸ਼ਨ ਤੇਰੀ ਇਦਾਂ ਦੀ ਰਹੇਗੀ ਤਾਂ ਤੂੰ ਬਹੁਤ ਅੱਛਾ ਕਰਦਾ ਰਹੇਗਾ ਗੋਡ ਬਲੈਸ ਯੂ ਥੈਂਕ ਯੂ ਸੋ ਮਚ ਗੋਡ ਬਲੈਸ ਯੂ ਖੁਸ਼ ਰਹੋ ਨਿੱਕੂ ਭਾਜੀ ਮੁੰਡਾ ਲੁੱਟ ਪੁੱਟ ਕੇ ਲੈ ਗਿਆ ਫਿਰ ਕਿ ਨਹੀਂ ਸੱਚੀ ਸਾਰਿਆਂ ਨੂੰ ਲੁੱਟ ਪੁੱਟ ਕੇ ਲੈ ਗਿਆ ਮਿੱਤਰਾਂ ਦਾ ਜਿਉਂਦਾ ਵਸਦਾ ਰਹੇ ਸਾਡੇ ਪੰਜਾਬ ਨੂੰ ਸਾਡੀ ਪੰਜਾਬੀਅਤ ਨੂੰ ਪੰਜਾਬੀ ਮਾਂ ਬੋਲੀ ਨੂੰ ਦਰਸਾਉਂਦੇ ਗਾਣੇ ਇਹ ਗਾਣੇ ਨੇ ਫੁੱਲ ਐਨਰਜੀ ਵਾਕਈ ਫੁੱਲ ਮਸਤੀ ਫੁੱਲ ਪੰਜਾਬੀ ਸਾਡਾ ਵਿਰਸਾ ਚਾਹੁੰਦੇ ਵਸਦੇ ਰਹੋ ਭਰਾ ਇੱਦਾਂ ਹੀ ਲੱਗੇ ਰਹੋ ਗਾਉਂਦੇ ਰਹੋ ਚਾਹੁੰਦੇ ਰਹੋ ਮੈਂ ਗੱਲ ਨਿੱਕੂ ਭਾਜੀ ਵਿੱਚ ਐਡ ਕਰਨਾ ਚਾਹੂੰਗਾ ਕਿ ਜੋ ਇਹ ਸ਼ੋਅ ਦੇਖ ਰਹੇ ਨੇ ਸਾਰਿਆਂ ਨੂੰ ਪਰਿਵਾਰਾਂ ਨੂੰ ਸਭ ਨੂੰ ਰਿਕੁਐਸਟ ਕਿ ਇਹੋ ਜਿਹੀ ਵੋਕਲਾਂ ਜੋ ਅੱਛੇ ਬੱਚੇ ਗਾਉਣ ਵਾਲੇ ਆਉਂਦੇ ਨੇ ਇਹਨਾਂ ਨੂੰ ਜਦੋਂ ਇੱਥੋਂ ਨਿਕਲ ਕੇ ਜਾਂਦੇ ਇਹਨਾਂ ਨੂੰ ਪ੍ਰਮੋਟ ਦਿਆ ਕਰਿਆ ਕਰੋ ਇਹਨਾਂ ਨੂੰ ਕੰਮ ਦਿਆ ਕਰੋ ਤਾਂ ਕਿ ਸਾਡਾ ਮਿਊਜ਼ਿਕ ਜਿਹੜਾ ਅਸਲ ਮਿਊਜ਼ਿਕ ਉਹ ਜਿਉਂਦਾ ਰਹੇ ਸ਼ਵੇਤਾਜ ਮੈਮ ਕਮੈਂਟਸ ਤੇ ਬਾਅਦ 'ਚ ਪਹਿਲਾਂ ਮੈਂ ਤੁਹਾਨੂੰ ਦੇਖ ਰਹੀ ਸੀ ਬੈਕ ਸਟੇਜ ਤੋਂ ਜਿਹੜਾ ਤੁਸੀਂ ਮਿੱਠਾ ਮਿੱਠਾ ਨੱਚ ਰਹੇ ਸੀਗੇ ਨਾ ਅਤੇ ਕਿਉਂ ਨਾ ਆਪਾਂ ਸਟੇਜ 'ਤੇ ਆ ਕੇ ਖੁੱਲ੍ਹ ਕੇ ਨੱਚ ਲਈਏ ਪਲੀਜ਼
ਖਰਚੀਲੀ ਦਾ ਸੀ ਖਰਚਾ ਲੱਖਾਂ ਦਾ ਓਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ ਉਹ ਗੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਤਰੱਕਾਂ ਦਾ ਉਹ ਗੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਤਰੱਕ